हाँ जी भाई, सो टाइम हो गया 5:30 ਤੇ ਦਿਨ ਦੀ ਸ਼ੁਰੂਆਤ ਕੁਛ ਇਸ ਤਰ੍ਹਾਂ ਹੋਈ ਵੀ ਸਵੇਰੇ 4 ਵਜੇ ਦਾ ਉੱਠਿਆ, ਸੈਲਫ ਮਾਰਿਆ ਤੇ ਉਦੋਂ ਦਾ ਉੱਥੇ ਹੀ ਆ। टाइम है 10:30 ਤੇ ਨੀਅਰ ਅਬਾਊਟ 5 ਤੋਂ 6 ਕਿੱਲੇ ਮੈਂ ਕੱਢਤੇ ਆ। ਅੱਜ ਕੰਮ ਚੱਲ ਰਿਹਾ ਪੈਲੀ ਵਾਹੁਣ ਦਾ। ਸੋ ਰਾਤੀ ਆ ਕੇ ਮੈਂ ਸੌ ਗਿਆ ਸੀਗਾ, ਕਾਫੀ ਟਾਇਰਡ ਸੀਗਾ। ਸੋ ਸਵੇਰੇ ਸ਼ੁਰੂ ਕੀਤਾ, ਸਵੇਰੇ ਨੀਅਰ ਅਬਾਊਟ 7 o'clock ਦੇ ਕਰੀਬ ਸ਼ੁਰੂ ਕੀਤਾ ਸੀਗਾ ਤੇ 3 ਘੰਟਿਆਂ 'ਚ ਕੰਪਲੀਟ ਕਰ ਲਿਆ। ਇਹਨਾਂ ਥਾਂ ਤੇ ਰੋਟੀ ਖਾਣ ਆਇਆ ਸੀਗਾ ਘਰੇ ਹੁਣ ਤੇ ਵਾਪਸ ਫਿਰ ਚੱਲਿਆ ਪਲੋ ਕਰਨ। ਗਰਮੀ ਬਹੁਤ ਹੈ, ਲਗਭਗ ਟੈਂਪਰੇਚਰ 39 ਤੋਂ 40 ਦੱਸ ਰਿਹਾ ਸੀਗਾ। ਹੁਣ ਤਾਂ ਹੋਰ ਵੱਧਦਾ ਜਾਊਗਾ, ਦਿਨੇ ਇੰਨਾ ਸੀਗਾ ਸਵੇਰੇ ਸਵੇਰ। ਹੁਣ ਟਾਈਮ 10:30 ਹੋ ਗਏ ਆ ਤੇ ਜੌਂਡੀਅਰ ਚੱਲਦੇ ਆ ਫਿਰ ਤੇ ਲੈਟਸ ਡੂ ਸਮ ਵਰਕ। ਹਲੇ ਆ ਵੀ ਪਿਆ, ਉਧਰ ਵੀ ਪਿਆ, ਇੱਕ ਪਾੜ ਪੈ ਗਈ ਆ। ਪਾੜ ਇੰਜਨ ਵੀ ਪਹਿਲੇ ਇੱਕ ਗੇੜਾ ਆ ਗਿਆ, ਦੌਰ ਪਾਉਣੀ ਆ, 2 ਗ੍ਰਾਮ ਵਾਲੀਆਂ। ਹਲੇ ਦੂਸਰੀਆਂ ਉਧਰ ਫੀਲਡਾਂ ਪਈਆਂ, ਲਗਭਗ 60 ਏਕੜ ਦੇ ਕਰੀਬ ਹਲੇ ਤੱਕ ਜਿਹੜੀ ਪਈ ਆ ਆਪਣੀ ਵਾਹੁਣ ਵਾਲੀ। ਦੂਸਰਾ ਟਰੈਕਟਰ ਵੀ ਫ੍ਰੀ ਹੁੰਦਾ ਤੇ ਆ ਜਾਊਗਾ ਨਾਲ, ਤੇ ਇੰਨਾ ਚਿਰ ਤੱਕ ਤਾਂ ਇਕੱਲੇ ਹੀ ਆ। ਲੈਟਸ ਵੇਟ। ਨੀਅਰ ਅਬਾਊਟ 12 ਘੰਟੇ ਟਰੈਕਟਰ ਚੱਲਿਆ ਤੇ ਸਟਿਲ ਪਿਆ ਹਲੇ ਚੱਲਣਾ। ਹੋਰ ਇਹਦਾ ਮੂਡ ਚੇਂਜ ਕਰੇ, ਦੂਸਰਾ ਚੈੱਕ ਕਰਦੇ ਹਾਂ ਸਰਵਿਸ ਲਈ ਕਿੰਨਾ ਟਾਈਮ ਪਿਆ। ਹਾਂ 55 ਆਵਰਸ ਰਹਿ ਗਏ ਆ ਸਰਵਿਸ ਡਿਊ ਲਈ ਤੇ ਨੀਅਰ ਅਬਾਊਟ ਪੈਲੀਆਂ ਮਾਉਂਦੇ ਹੋ ਜਾਣੀਆਂ। ਚਲੋ Yo man, ਚੱਕ ਵੇ ਜੰਪ ਬੀਸ ਗੁਰਜਸ ਤੂੰ ਸਾਰੇ ਲੈਂਡ ਲਾਉੜਿਆ ਕਰਦੇ ਨਾ ਚੌੜਿਆ। ਵੈਪਨ ਲਾਇਸੈਂਸੀ ਡੱਬਾ ਨਾਲ ਪੂਰੀ ਟੋਰਿਆ। ਸਾਰੇ ਲੈਂਡ ਲਾਉੜਿਆ ਕਰਦੇ ਨਾ ਚੌੜਿਆ। ਵੈਪਨ ਲਾਇਸੈਂਸੀ ਡੱਬਾ ਨਾਲ ਪੂਰੀ ਟੋਰਿਆ। ਖੁੱਲੇ ਵੱਲੋਂ ਖਰਚੇ ਜ਼ਿਲ੍ਹੇ ਵਿੱਚ ਚਰਚੇ। ਸੋ ਗਾਇਜ਼ ਯੂਜ਼ਲੀ ਇੱਥੋਂ ਤੱਕ ਸੂਈ ਜਾਂਦੀ ਨਹੀਂ ਹੈ। ਇਹਦਾ ਟੈਂਪਰੇਚਰ ਜੌਂਡੀਅਰ ਦਾ ਵੀ ਖਾਸ ਕਰਕੇ ਇੰਨੀ ਟੈਂਪਰੇਚਰ ਤੱਕ ਸੂਈ ਜਾਂਦੀ ਨਹੀਂ ਆ, ਪਰ ਅੱਜ ਗਰਮੀ ਇੰਨੀ ਜ਼ਿਆਦਾ ਹੈ ਦੱਸ ਨਹੀਂ ਸਕਦਾ। ਤਾਂ ਕਰਕੇ ਸੋਚਿਆ ਥੋੜਾ ਰੈਸਟ ਦੇ ਦਈਏ। ਟਰੈਕਟਰ ਨੂੰ ਵੀ ਬਹੁਤ ਗਰਮ ਹੋ ਰਿਹਾ, ਅੱਗ ਲੱਗਦੀ ਪਈ ਆ ਤੇ ਇਹ ਲੱਗ ਜੂ ਕੰਪਲੀਟ ਹੋ ਜੂ ਉਦੋਂ ਤਾਈਂ। ਥੋੜਾ ਚਿਰ ਕਰਦੇ ਆ ਰੈਸਟ ਤੇ ਫਿਰ ਆ ਕੇ ਕਰਦੇ ਆ ਕੰਟੀਨਿਊ। ਕਾਫੀ ਗਰਮੀ ਆ, ਬਹੁਤ ਜ਼ਿਆਦਾ ਗਰਮੀ ਆ। ਨੋਰਮਲੀ ਇੰਨਾ ਕਦੇ ਟੈਂਪਰੇਚਰ ਨਹੀਂ ਇਹਦਾ ਚੜ੍ਹਦਾ ਜੌਂਡੀਅਰ ਦਾ ਖਾਸ ਕਰਕੇ, ਪਰ ਅੱਜ ਇਹ ਵੀ ਸੂਈ ਤਾਂ ਚੜਾ ਗਿਆ। ਹਾਂਜੀ ਬਈ, ਸੋ ਟਾਈਮ ਹੋ ਗਿਆ ਦੁਪਹਿਰ ਦੇ 1:10 ਤੇ ਮੈਂ ਹੁਣ ਆਇਆ ਹੋਇਆ ਫਿਰ ਦੁਬਾਰਾ ਫੀਲਡ 'ਚ ਨਹਾ ਕੇ ਆਇਆ। ਥੋੜ੍ਹਾ ਜਿਹਾ ਪਰਨਾ ਗਿੱਲਾ ਕਰਕੇ ਫਰੈਸ਼ ਜਿਹਾ ਹੋ ਕੇ ਆਇਆ ਤੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਆ, ਪਰ ਇਹ ਵੀ ਕੰਮ ਕਰਨਾ ਜ਼ਰੂਰੀ ਆ। ਬਿਕਾਜ਼ ਜੇ ਮੀਂਹ ਪੈ ਗਿਆ ਜਾਂ ਕੁਛ ਹੋ ਗਿਆ, ਇਹ ਪੈਲੀਆਂ ਵਗਣੀਆਂ ਨਹੀਂ। ਮੱਕੀ ਜਿਹੜੀ ਆ, ਮੱਕੀ ਵਾਲੀਆਂ ਪੈਲੀਆਂ ਜੇ ਤਵੀਆਂ ਫਿਰਨਗੀਆਂ ਵਿੱਚ ਤਾਂ ਹੀ ਕੱਟੀ ਜਾਣੀਆਂ, ਨਹੀਂ ਤਾਂ ਰੂਟਾਵੇਟਰਾਂ ਜੇ ਇਕੱਲਾ ਆਪਾਂ ਇਹਨੂੰ ਕੱਦੂ ਕਰਾਂਗੇ ਜਦੋਂ ਗਿੱਲੇ 'ਚ ਤਾਂ ਉਹ ਵਧੀਆ ਨਹੀਂ ਲੱਗਦਾ, ਠੀਕ ਨਹੀਂ ਰਹਿਣਾ ਕੰਮ। ਉੱਤੇ ਤੁਰੇ ਫਿਰਨੇ ਆ ਟਾਂਡੇ ਤੇ ਉਹ ਝੋਨੇ ਦਾ ਨੁਕਸਾਨ ਹੋਊਗਾ। ਇਸ ਕਰਕੇ ਇਹਨੂੰ ਜ਼ਰੂਰੀ ਆ, ਹਰ ਹਾਲ 'ਚ ਜ਼ਰੂਰੀ ਆ। 50 ਤੋਂ 60 ਏਕੜ ਕੱਢਣੇ ਆ ਤੇ ਕੱਢਣੇ ਵੀ 2 ਦਿਨਾਂ ਦੇ ਵਿੱਚ ਆ। ਤੇ ਹਾਲੇ ਤੱਕ ਦੂਸਰਾ ਟਰੈਕਟਰ ਫ੍ਰੀ ਨਹੀਂ ਹੋਇਆ ਤੇ ਇੱਕੋ ਨੇ ਕੰਮ ਚੱਲ ਰਿਹਾ। ਦੂਸਰਾ ਜਦੋਂ ਫ੍ਰੀ ਹੋ ਗਿਆ ਤੇ ਉਹ ਵੀ ਟਰੈਕਟਰ ਨਾਲ ਜੁੜ ਜੂਗਾ ਆਪਣੇ। ਸੋ ਖਿੱਚੀਏ ਕੰਮ ਨੂੰ। ਫਿਰ ਵੈਸੇ ਮੈਂ 2 ਵਾਟਰ ਬੋਟਲਸ ਲਿਆਂਦੀਆਂ ਨੇ। ਇਹ ਤਾਂ ਹੈ ਮੇਰਾ ਪਾਣੀ ਜੋ ਮੈਂ ਪੀਣਾ ਆ ਪੀਣ ਲਈ, ਤੇ ਆਹ ਉਹ ਸੈਕਿੰਡ ਰੱਖੀ ਹੋਈ ਆ
ਉਹ ਵਾਟਰ ਬੋਟਲ ਰੱਖੀ ਹੈ ਮੈਂ ਪਰਨਾ ਗਿੱਲਾ ਕਰ ਲਈ। ਬਹੁਤ ਫਰਕ ਪੈਂਦਾ, ਬਹੁਤ ਫਾਇਦਾ ਆਉਂਦਾ। ਐਵੇਂ ਤੇ ਨਹੀਂ ਏਸੀ ਵਾਲਾ ਪਰਨਾ ਕਹਿੰਦੇ। ਇਸ ਸੀਜ਼ਨ ਹੀ ਸ਼ੁਰੂ ਕੀਤਾ ਟਰਾਈ ਕਰਨਾ ਤੇ ਬਹੁਤ ਵਧੀਆ ਰਿਹਾ। ਤੇ ਮੈਂ ਹੁਣ ਵੀ ਗਿੱਲਾ ਕਰਕੇ ਲੈ ਕੇ ਆਇਆ ਤੇ ਬੁੱਕਲ ਮਾਰ ਲਈ ਆ ਤੇ ਚੱਲਦੇ ਆ ਹੁਣ। ਹੁਣ ਮੇਰਾ ਸ਼ਹਿਰ ਆ ਜਿੱਥੇ ਟਿਕੇ ਪੈਰ ਆ ਕੇ ਪੁੱਛ ਲਾਓ ਬਾਰੇ ਮੁੰਡਾ ਨਰੀ ਜ਼ਹਿਰਾ। ਓ ਯਾਰ ਅੱਤ ਨੇ ਭਾਵੇਂ ਘੱਟ ਨੇ ਸਾਰੇ ਸੋਹਣੀਏ ਨੀ ਕੌਡੀ ਵਾਲੇ। ਯਾਰ ਅੱਤ ਨੇ ਭਾਵੇਂ ਘੱਟ ਨੇ ਸਾਰੇ ਸੋਹਣੀਏ ਨੀ ਕੌਡੀ ਵਾਲੇ ਸੱਪ ਨੇ। ਯਾਰ ਅੱਤ ਨੇ ਭਾਵੇਂ ਘੱਟ ਨੇ ਸਾਰੇ ਸੋਹਣੀਏ ਨੀ ਕੌਡੀ ਵਾਲੇ। ਹਾਂਜੀ ਵੀ ਚੱਲਦੇ ਆ ਫਿਰ ਦੁਬਾਰਾ ਰੀਫਿਲਿੰਗ ਦੁਬਾਰਾ ਡਾਨੇ ਆ ਤੇ ਹੁਣ ਚੱਲਦੇ ਆ ਦੂਸਰੀ ਫੇਰ ਕਿੱਥੇ ਜਾਣਾ। ਹਾਂਜੀ ਬਈ ਸੋ ਗਾਇਸ ਟਾਈਮ ਹੋ ਚੁੱਕਿਆ 5:30 ਤੇ ਕੰਟੀਨਿਊਸਲੀ ਕੰਮ ਚੱਲ ਰਿਹਾ ਸਵੇਰ ਦਾ। ਸਿਰਫ ਲਗਭਗ 1 ਤੋਂ 1.5 ਘੰਟਾ ਹੀ ਬੈਠਿਆ ਹੋਊਗਾ, ਉਹ ਵੀ ਰੋਟੀ ਖਾਣ। ਤੇ ਕਾਫੀ ਅੱਜ ਤੱਕ ਖਿੱਚਿਆ ਕੰਮ ਤੇ ਇਹ ਆ ਰਹਿ ਗਿਆ ਏਰੀਆ ਕਵਰ ਕਰਨ ਵਾਲਾ ਥੋੜਾ ਜਿਹਾ ਹੀ ਆ। 13 ਕੱਢ ਆਇਆ ਕਰੇ ਤੇ 25 ਏਕੜ ਕੱਢ ਦੇਣੇ ਅੱਜ ਇੱਕ ਦਿਨ 'ਚ। ਚਲੋ ਜੀ ਫਿਰ ਬੈਂਡ ਤਾਂ ਵੱਜੀ ਪਈ ਆ ਪਰ ਕਮਾਈਆਂ ਕਿਹੜਾ ਸੌਖੀਆਂ। ਕੱਲਾਂ ਕਰੇ ਗੇੜੀਆਂ ਲਾਉਣ ਪੱਟੂ ਗੇੜੀਆਂ ਥੱਲੇ ਗੱਡੀਆਂ ਨੇ ਜੋ ਡਰੀ ਮਕਾਰਾਂ ਤੇਰੀਆਂ। ਕੱਲਾਂ ਕਰੇ ਗੇੜੀਆਂ ਲਾਉਣ ਪੱਟੂ ਗੇੜੀਆਂ ਥੱਲੇ ਗੱਡੀਆਂ ਨੇ ਜੋ ਡਰੀ ਮਕਾਰਾਂ ਤੇਰੀਆਂ। ਯਾਰਾਂ ਨਾਲ ਖੜਦੇ ਨਾ ਨਾਰਾਂ ਪਿੱਛੇ ਲੜਦੇ ਹਿੱਕਾਂ ਹੋਰ ਫੂਕਦੇ ਆ ਜਿਹੜੇ ਰਹਿਣ ਸੜਦੇ। ਓ ਯਾਰ ਅੱਤ ਨੇ ਭਾਵੇਂ ਘੱਟ ਨੇ ਸਾਰੇ ਸੋਹਣੀਏ ਨੀ ਕੌਡੀ ਵਾਲੇ। ਯਾਰ ਅੱਤ ਨੇ ਭਾਵੇਂ ਘੱਟ ਨੇ ਸਾਰੇ ਸੋਹਣੀਏ ਨੀ ਕੌਡੀ ਵਾਲੇ ਸੱਪ ਨੇ। ਯਾਰ ਅੱਤ ਨੇ ਭਾਵੇਂ ਘੱਟ ਨੇ ਸਾਰੇ ਸੋਹਣੀਏ ਨੀ ਕੌਡੀ ਵਾਲੇ ਸੱਪ ਨੇ। ਅੱਖਾਂ ਵੱਲੋਂ ਰੈੱਡ ਨੇ ਕੀਤੇ ਵੈਰੀ ਡੈਡ ਨੇ ਲੁੱਟਦੇ ਨਜ਼ਾਰੇ ਯਾਰ ਬੈਲੀਆਂ ਦੇ ਹੈਡ ਨੇ। ਇਹ ਰਾਤੀ ਜਰਤਾ ਅੱਖਾਂ ਵੱਲੋਂ ਰੈੱਡ ਨੇ ਕੀਤੇ ਵੈਰੀ ਡੈਡ ਨੇ ਲੁੱਟਦੇ ਨਜ਼ਾਰੇ ਯਾਰ। ਹਾਂਜੀ ਵੀ ਸੌਰੀ ਫॉर ਦਿਸ ਗਾਇ ਗਰਮੀ ਬੜੀਆਂ ਮੂੰਹ ਬੰਨਿਆ ਸੀਗਾ ਤੇ ਡਰਾਈਵਰ ਆ ਗਿਆ ਹੁਣ ਚੜਿਆ ਦੂਸਰੇ ਟਰੈਕਟਰ ਤੇ ਮੈਂ ਹੁਣੇ ਫ੍ਰੀ ਹੋਇਆ ਆ। ਤੇ ਹੁਣ ਇਦਾਂ ਚਾਹੁੰਦੀ ਗਰਮ ਬਹੁਤ ਹੁੰਦਾ ਸੀਗਾ ਕੱਲ ਤੇ ਉਹਦਾ ਕਾਰਨ ਲੱਭਣ ਲਈ ਲੱਭਿਆ। ਉਹਦਾ ਇਹ ਪ੍ਰੋਬਲਮ ਹੈ ਰੇਡੀਏਟਰ ਜਿਹੜਾ ਆ ਰੇਡੀਏਟਰ 'ਚ ਬਿਲਕੁਲ ਘੱਟਿਆ ਭਰਿਆ ਹੋਇਆ ਮਕਈ ਦਾ ਜਿਹੜਾ ਘੱਟਾ ਹੁੰਦਾ ਉਹਦੇ ਨਾਲ। ਸੋ ਉਹ 'ਚ ਪਾਣੀ ਮਾਰਦੇ ਆ ਤੇ ਫਿਰ ਚਲਾਉਂਦੇ ਆ। ਅੱਜ ਫਿਰ ਸਾਰਾ ਦਿਨ ਫੇਰ ਪਕਣਾ ਤੇ ਚੱਲਦੇ ਆ। ਜਿਹੜੇ ਰਹਿਣ ਸੜਦੇ। ਓ ਯਾਰ ਅੱਤ ਨੇ ਭਾਵੇਂ ਘੱਟ ਨੇ ਸਾਰੇ ਸੋਹਣੀਏ ਨੀ ਕੌਡੀ ਵਾਲੇ। ਯਾਰ ਅੱਤ ਨੇ ਭਾਵੇਂ ਘੱਟ ਨੇ ਸਾਰੇ ਸੋਹਣੀਏ ਨੀ ਕੌਡੀ ਵਾਲੇ ਸੱਪ ਨੇ। ਯਾਰ ਅੱਤ ਨੇ ਭਾਵੇਂ ਘੱਟ ਨੇ ਸਾਰੇ ਸੋਹਣੀਏ ਨੀ ਕੌਡੀ ਵਾਲੇ ਸੱਪ ਨੇ। ਅੱਖਾਂ ਵੱਲੋਂ ਰੈੱਡ ਨੇ ਕੀਤੇ ਵੈਰੀ ਡੈਡ ਨੇ ਲੁੱਟਦੇ ਨਜ਼ਾਰੇ ਯਾਰ ਬੈਲੀਆਂ ਦੇ ਹੈਡ ਨੇ। ਹਾਂਜੀ ਵੀ ਟਾਈਮ ਹੋ ਗਿਆ 6:30 ਤੇ ਮੈਂ ਆ ਗਿਆ ਹੁਣ ਲਾਸਟ ਅੱਜ ਦੀ ਫੀਲ ਜਿਹੜੀ ਅੱਜ ਦੀ ਕਵਰ ਕਰਨੀ ਆ ਉੱਥੇ ਆ ਤੇ ਇਹ ਫਿਨਿਸ਼ ਕਰਕੇ ਫਿਰ ਚੱਲਦਾ ਹਾਂ ਘਰੇ। ਤੇ ਅੱਜ ਕਾਫੀ ਬਿਜ਼ੀ ਦਿਨ ਰਿਹਾ ਤਾਂ ਕਰਕੇ ਥੋੜਾ ਜਿਹਾ ਕੀ ਵਲੌਗ 'ਚ ਤੁਹਾਨੂੰ ਅੱਜ ਦੇਖ ਹੀ ਜਾਣਾ। ਅੱਜ ਐਕਚੁਅਲੀ ਮੈਂ ਵਲੌਗ ਬਿਲਕੁਲ ਬਹੁਤ ਥੋੜਾ ਕੀਤਾ ਬਿਕਾਜ਼ ਅੱਜ ਸਾਰਾ ਦਿਨ ਹੀ ਟਰੈਕਟਰ ਤੇ ਰਿਹਾ ਤੇ ਹਾਲਤ ਵੀ ਮੇਰੀ ਕੁਝ ਵਲੌਗ ਵਾਲੀ ਨਹੀਂ ਸੀਗੀ। ਤੇ ਮਿਲਦੇ ਹਾਂ ਫਿਰ ਸਵੇਰੇ। ਸੀ ਯੂ ਗਾਇਜ਼, ਪਲੀਜ਼ ਡੂ ਸ਼ੇਅਰ, ਡੂ ਸਬਸਕ੍ਰਾਈਬ। ਹੁਣ ਮੇਰਾ ਸ਼ਹਿਰ ਆ